Hi everyone, my name is Pawan and I am lecturer of Satyam College of Polytechnic, Nakodar. So in this lecture we will discuss about manufacturing of bricks, step 3. So in step 3 we have drying of bricks. So first of all we have definition. The process of stacking of bricks with space in between for free circulation of air so as to remove all their moisture content is known as drying of bricks. ਸੋ ਡਰਾਇੰਗ ਆਫ ਬ੍ਰਿਕਸ ਬੇਸਿਕਲੀ ਇੱਕ ਇੱਦਾਂ ਦਾ ਪ੍ਰੋਸੈਸ ਆ ਜਿਹਦੇ ਵਿੱਚ ਆਪਾਂ ਬ੍ਰਿਕ ਨੂੰ ਸਟੈਕ ਕਰਦੇ ਹਾਂ ਉਹਦੇ ਵਿੱਚ ਕੁਝ ਸਪੇਸ ਮੇਨਟੇਨ ਕਰਕੇ ਤਾਂ ਕਿ ਉਹਦੇ ਵਿੱਚ ਹਵਾ ਦਾ ਜਿਹੜਾ ਸਰਕੂਲੇਸ਼ਨ ਚੱਲਦਾ ਰਹੇ ਪ੍ਰੋਪਰਲੀ ਤਾਂ ਜੋ ਉਹ ਪ੍ਰੋਪਰਲੀ ਕਹਿ ਲਈਏ ਡਰਾਈ ਹੋ ਸਕਣ। ਠੀਕ ਹੈ, ਉਹਨੂੰ ਆਪਾਂ ਡਰਾਇੰਗ ਆਫ ਬ੍ਰਿਕਸ ਕਹਿੰਦੇ ਹਾਂ। ਸੋ ਆਪਣੇ ਕੋਲ ਬੇਸਿਕਲੀ ਦੋ ਤਰ੍ਹਾਂ ਦੀ ਹੁੰਦੀ ਹੈ ਡਰਾਇੰਗ ਆਫ ਬ੍ਰਿਕਸ, ਇੱਕ ਨੈਚੁਰਲ ਡਰਾਇੰਗ ਹੁੰਦੀ ਹੈ, ਇੱਕ ਆਰਟੀਫਿਸ਼ੀਅਲ ਹੁੰਦੀ ਹੈ। ਠੀਕ ਹੈ, ਸੋ ਫਸਟ ਆਫ ਆਲ ਆਪਾਂ ਨੈਚੁਰਲ ਡਰਾਇੰਗ ਦੇਖਾਂਗੇ ਕੀ ਹੁੰਦੀ ਹੈ। Natural drying. The process of drying of bricks in open air is called natural drying or open drying. So basically ਇੱਕ ਇੱਦਾਂ ਦਾ ਪ੍ਰੋਸੈਸ ਜਿਹਦੇ ਵਿੱਚ ਜਿਹੜੀਆਂ ਬ੍ਰਿਕਸ ਆ ਉਹਨੂੰ ਆਪਾਂ ਓਪਨ ਏਅਰ ਦੇ ਵਿੱਚ ਰੱਖ ਦਿੰਦੇ ਹਾਂ। ਠੀਕ ਹੈ, ਉਹਨੂੰ ਆਪਾਂ ਨੈਚੁਰਲ ਡਰਾਇੰਗ ਜਾਂ ਓਪਨ ਡਰਾਇੰਗ ਕਹਿੰਦੇ ਹਾਂ। ਡਰਾਇੰਗ ਸ਼ੁੱਡ ਬੀ ਸਲੋ ਅਦਰਵਾਈਜ਼ ਕ੍ਰੈਕਸ ਮੇ ਡਿਵੈਲਪ ਔਨ ਇਟਸ ਸਰਫੇਸ। ਸੋ ਜਿਹੜੀ ਡਰਾਇੰਗ ਹੁੰਦੀ ਆ ਇਹ ਸਲੋ ਹੋਣੀ ਚਾਹੀਦੀ ਆ, ਨਹੀਂ ਤਾਂ ਫਿਰ ਇਹਦੇ ਉੱਪਰ ਕ੍ਰੈਕਸ ਆਉਣ ਦਾ ਖਤਰਾ ਹੁੰਦਾ ਹੈ। ਠੀਕ ਹੈ, generally it takes 3 to 10 days to drying bricks. So ਇਹ ਪ੍ਰੋਸੈਸ ਬੇਸਿਕਲੀ 3 ਤੋਂ 10 ਦਿਨ ਲੱਗਦੇ ਆ। ਠੀਕ ਹੈ, ਬ੍ਰਿਕਸ ਦੇ ਪ੍ਰੋਪਰਲੀ ਡਰਾਇੰਗ ਹੋਣ ਨੂੰ। ਇਨ ਹੌਟ ਸੀਜ਼ਨਸ ਇਟ ਵਿਲ ਬਿਕਮ ਡਰਾਈ ਵਿਦ ਇਨ 3 days. ਸੋ ਜਦੋਂ ਗਰਮੀਆਂ ਦਾ ਮੌਸਮ ਹੁੰਦਾ ਆ, ਠੀਕ ਹੈ, ਉਦੋਂ ਜਿਹੜੀਆਂ ਬ੍ਰਿਕਸ ਆ ਉਹ ਜਲਦੀ ਡਰਾਈ ਹੋ ਜਾਂਦੀਆਂ 3 ਦਿਨਾਂ ਦੇ ਵਿੱਚ ਹੀ। ਠੀਕ ਹੈ, ਸੋ ਆ ਇਮੇਜ ਦੇ ਵਿੱਚ ਦੇਖ ਰਹੇ ਹੋ। ਠੀਕ ਹੈ, ਜਦੋਂ ਉਹਨਾਂ ਨੇ ਬ੍ਰਿਕ ਸਟੈਕ ਕੀਤੀਆਂ ਹੋਈਆਂ, ਠੀਕ ਹੈ, ਉਹਦੇ ਵਿੱਚ ਮੇਨਟੇਨ ਕੀਤਾ ਹੋਇਆ ਡਿਸਟੈਂਸ। ਠੀਕ ਹੈ, 65 mm 120 mm 10 mm ਮਤਲਬ ਇੰਨਾ ਡਿਸਟੈਂਸ ਮੇਨਟੇਨ ਕਰਨਾ ਆ ਤਾਂ ਕਿ ਜਿਹੜੀ ਹਵਾ ਆ ਪ੍ਰੋਪਰਲੀ ਉਹਨਾਂ ਦੇ ਵਿੱਚ ਵਰਕ ਕਰ ਸਕੇ। ਠੀਕ ਹੈ, ਸੋ ਨੈਕਸਟ ਆਪਣੇ ਕੋਲ ਹੈਗਾ ਆ ਆਰਟੀਫਿਸ਼ੀਅਲ ਡਰਾਇੰਗ। ਦਾ ਪ੍ਰੋਸੈਸ ਆਫ ਡਰਾਇੰਗ ਆਫ ਬ੍ਰਿਕਸ ਇਨ ਸਪੈਸ਼ਲ ਡਰਾਇਰਸ ਇਜ਼ ਨੋਨ ਐਜ਼ ਆਰਟੀਫਿਸ਼ੀਅਲ ਡਰਾਇੰਗ। ਸੋ ਆਰਟੀਫਿਸ਼ੀਅਲ ਡਰਾਇੰਗ ਦੇ ਵਿੱਚ ਬੇਸਿਕਲੀ ਜਿਹੜੀਆਂ ਬ੍ਰਿਕਸ ਆ ਉਹਨਾਂ ਨੂੰ ਆਰਟੀਫਿਸ਼ੀਅਲ ਵੇ ਨਾਲ ਡਰਾਇਰਸ ਦੇ ਵਿੱਚ ਹੀ ਡਰਾਈ ਕੀਤਾ ਜਾਂਦਾ। ਠੀਕ ਹੈ, ਇਨ ਕੇਸ ਆਫ ਲਾਰਜ ਡਿਮਾਂਡ ਐਂਡ ਕੁਇਕ ਡਿਲੀਵਰੀ ਬ੍ਰਿਕਸ ਆਰ ਡਰਾਈਡ ਆਰਟੀਫਿਸ਼ੀਅਲ। ਸੋ ਜਦੋਂ ਆਪਣੇ ਕੋਲ ਜ਼ਿਆਦਾ ਡਿਮਾਂਡ ਹੋਵੇ ਬ੍ਰਿਕਸ ਦੀ ਜਾਂ ਆਪਾਂ ਕੁਇਕ ਡਿਲੀਵਰੀ ਦੇਣੀ ਹੋਵੇ ਤਾਂ ਉਦੋਂ ਆਪਾਂ ਬ੍ਰਿਕਸ ਨੂੰ ਆਰਟੀਫਿਸ਼ੀਅਲ ਡਰਾਈ ਕਰਦੇ ਹਾਂ। ਦਿਸ ਇਜ਼ ਡਨ ਬਾਈ ਡਰਾਇੰਗ ਬ੍ਰਿਕਸ ਇਨ ਚੈਂਬਰਸ ਆਫ ਟਨਲਸ। ਸੋ ਜਿਹੜਾ ਆਰਟੀਫਿਸ਼ੀਅਲ ਪ੍ਰੋਸੈਸ ਹੈ ਇਹਦੇ ਵਿੱਚ ਇੱਕ ਚੈਂਬਰ ਹੁੰਦਾ ਟਨਲਸ ਦਾ। ਠੀਕ ਹੈ, ਉਹਦੇ ਵਿੱਚ ਬ੍ਰਿਕਸ ਨੂੰ ਆਪਾਂ ਡਰਾਈ ਕਰਦੇ ਹਾਂ। ਹੌਟ ਫਿਊਲ ਗੈਸ ਮੇ ਬੀ ਯੂਜ਼ਡ ਟੂ ਹੀਟ ਥੀਸ ਚੈਂਬਰਸ ਆਫ ਟਨਲ। ਸੋ ਇਹਦੇ ਵਿੱਚ ਆਪਾਂ ਹੌਟ ਫਿਊਲ ਗੈਸ ਯੂਜ਼ ਕਰਦੇ ਹਾਂ। ਠੀਕ ਹੈ, ਤਾਂ ਕਿ ਜਿਹੜੇ ਚੈਂਬਰਸ ਆ ਉਹਨਾਂ ਨੂੰ ਆਪਾਂ ਪ੍ਰੋਪਰਲੀ ਹੀਟ ਪ੍ਰੋਵਾਈਡ ਕਰਵਾ ਸਕੀਏ। ਟੈਂਪਰੇਚਰ ਇਜ਼ ਯੂਜ਼ਲੀ ਮੇਨਟੇਨ ਐਟ 120 ਡਿਗਰੀ ਸੈਂਟੀਗ੍ਰੇਡ ਐਂਡ ਦੀ ਬ੍ਰਿਕਸ ਗੈਟ ਡਰਾਈਡ। ਸੋ ਇਹਦੇ ਵਿੱਚ ਜਿਹੜਾ ਟੈਂਪਰੇਚਰ ਆਪਾਂ ਮੇਨਟੇਨ ਕਰਨਾ ਆ, ਠੀਕ ਹੈ, ਉਹ 120 ਡਿਗਰੀ ਮੇਨਟੇਨ ਕਰਨਾ ਆ। ਠੀਕ ਹੈ, 20 ਡਿਗਰੀ ਸੈਂਟੀਗ੍ਰੇਡ, ਤਾਂ ਕਿ ਜਿਹੜੀਆਂ ਬ੍ਰਿਕਸ ਆ ਪ੍ਰੋਪਰਲੀ ਡਰਾਈਡ ਹੋ ਸਕਣ। ਠੀਕ ਹੈ, ਸੋ ਇਹ ਸੀਗਾ ਆਪਣਾ ਅੱਜ ਦਾ ਲੈਕਚਰ ਜਿਹਦੇ ਵਿੱਚ ਆਪਾਂ ਕੀਤਾ ਡਰਾਇੰਗ ਆਫ ਬ੍ਰਿਕਸ ਨੈਚੁਰਲ ਅਤੇ ਆਰਟੀਫਿਸ਼ੀਅਲ। ਇਹਦੇ ਵਿੱਚ ਅਗਰ ਕਿਤੇ ਪ੍ਰੋਬਲਮ ਹੈ ਤਾਂ ਤੁਸੀਂ ਪੁੱਛ ਸਕਦੇ ਹੋ।